ਅਮਰੀਕਾ ਵਿਖੇ ਬੀਤੇ ਦਿਨੀ ਨਿਊ ਜਰਸੀ ਅਤੇ ਨਿਊਯਾਰਕ ਦੀਆਂ ਸਰਕਾਰਾਂ ਵੱਲੋਂ ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਸਤਿਕਾਰ ਦਿੰਦਿਆਂ ਅਪ੍ਰੈਲ ਮਹੀਨੇ ਨੂੰ ਸਿੱਖ ਅਵੇਅਰਨੈਸ ਐਂਡ ਐਪਰੀਸੀਏਸ਼ਨ ਮੰਥ ਐਲਾਨਿਆ ਗਿਆ ਸੀ। ਇਸ ਫੈਸਲੇ ਦੀ ਖੁਸ਼ੀ ਮਨਾਉਣ ਲਈ ਲੈਟਸ ਸ਼ੇਅਰ ਏ ਮੀਲ ਸੰਸਥਾ ਵੱਲੋਂ ਇੱਕ ਫੂਡ ਡਰਾਈਵ ਮੁਹਿੰਮ ਤਹਿਤ ਨਿਊਯਾਰਕ, ਨਿਊ ਜਰਸੀ, ਕਨੈਟਿਕਟ ਅਤੇ ਪੈਨਸਿਲਵੇਨੀਆ ਦੇ ਹੋਮਲੈਸ ਸ਼ੈਲਟਰਾਂ ਵਿੱਚ 8000 ਲੋਕਾਂ ਨੂੰ ਭੋਜਨ ਵੰਡਿਆ ਗਿਆ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਲੰਗਰ ਅਤੇ ਸੇਵਾ ਦੇ ਸਿਧਾਂਤ ਨੂੰ ਸਮਰਪਿਤ ਲੈਟਸ ਸ਼ੇਅਰ ਏ ਮੀਲ ਸੰਸਥਾ ਦੇ ਸੇਵਾਦਾਰਾਂ ਵੱਲੋਂ ਗੁਰਦੁਆਰਾ ਸਾਹਿਬ ਨਾਨਕ ਨਾਮ ਜਹਾਜ਼ ਜਰਸੀ ਸਿਟੀ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਤਿਆਰ ਕੀਤਾ ਗਿਆ। ਲੈਟਸ ਸ਼ੇਅਰ ਏ ਮੀਲ ਸੰਸਥਾ ਦੇ ਸੇਵਾਦਾਰਾਂ ਨੇ ਦੱਸਿਆ ਕਿ ਜਿੱਥੇ ਸੰਸਥਾ ਵੱਲੋਂ ਲੋੜਵੰਦਾਂ ਨੂੰ ਭੋਜਨ ਵੰਡਿਆ ਜਾਂਦਾ ਹੈ, ਉੱਥੇ ਸਿੱਖੀ ਸਿਧਾਂਤ ਦਾ ਪ੍ਰਚਾਰ ਵੀ ਅਗਲੀ ਪੀੜ੍ਹੀ ਤੱਕ ਪਹੁੰਚਾਇਆ ਜਾ ਰਿਹਾ ਹੈ। ਸੰਸਥਾ ਵੱਲੋਂ ਮਾਣ ਨਾਲ ਦੱਸਿਆ ਗਿਆ ਕਿ ਇਹੋ ਜਿਹੇ ਸੇਵਾ ਕਾਰਜਾਂ ਕਰਕੇ ਦੂਜੇ ਭਾਈਚਾਰਿਆਂ ਦੇ ਲੋਕ ਪੱਗਾਂ ਵਾਲਿਆਂ ਨੂੰ ਵੇਖਦੇ ਹੀ ਇਹ ਕਹਿਣ ਲੱਗਦੇ ਨੇ ਕਿ ਆ ਗਏ ਫੂਡ ਵਾਲੇ ਸਿੰਘ। ਇਸ ਪੂਰੇ ਕਾਰਜ ਦੀ ਸਭ ਤੋਂ ਵੱਡੀ ਪ੍ਰਾਪਤੀ ਇਹੀ ਕਹੀ ਜਾ ਸਕਦੀ ਹੈ ਕਿ ਅਮਰੀਕਾ ਵਿੱਚ ਸਿੱਖੀ ਸਿਧਾਂਤਾਂ ਨੂੰ ਦੂਜੇ ਭਾਈਚਾਰਿਆਂ ਤੱਕ ਪਹੁੰਚਾਉਣ ਵਿੱਚ ਇਹ ਸੰਸਥਾ ਸਫਲ ਹੋ ਰਹੀ ਹੈ ਅਤੇ ਨਵੀਂ ਪੀੜ੍ਹੀ ਵਿੱਚ ਵੀ ਲੰਗਰ ਅਤੇ ਸੇਵਾ ਦੀ ਭਾਵਨਾ ਬਹੁਤ ਹੀ ਸੁਚੱਜੇ ਢੰਗ ਨਾਲ ਪਹੁੰਚ ਰਹੀ ਹੈ। ਲੈਟਸ ਸ਼ੇਅਰ ਏ ਮੀਲ ਸੰਸਥਾ ਦੀ ਖਾਸੀਅਤ ਇਹ ਵੀ ਹੈ ਕਿ ਇਸ ਵਿੱਚ ਕੋਈ ਵੀ ਪ੍ਰਧਾਨ ਜਾਂ ਕੋਈ ਸੈਕਟਰੀ ਨਹੀਂ, ਬਲਕਿ ਸਾਰੇ ਹੀ ਸੇਵਾਦਾਰ ਵਜੋਂ ਕੰਮ ਕਰਦੇ ਨੇ ਅਤੇ ਸਾਰੇ ਹੀ ਆਪੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਦੂਜੇ ਤੋਂ ਵੱਧ ਕੇ ਸੇਵਾ ਵਿੱਚ ਭਾਗ ਲੈਂਦੇ ਨੇ। जेही तू मत दे तेही को पावे तुद आपे भावे तिवे चलावे। ਸਾਡੇ ਸਿੱਖਾਂ 'ਤੇ ਬਹੁਤ ਉਪਕਾਰ ਆ ਵਾਹਿਗੁਰੂ ਜੀ ਦਾ ਕਿ ਉਹਨਾਂ ਨੇ ਸਾਨੂੰ ਸੰਗਤ ਅਤੇ ਪੰਗਤ ਦੀ ਸਿੱਖਿਆ ਦਿੱਤੀ ਅਤੇ ਉਹੀ ਰੀਤ ਨਿਭਾਉਂਦੇ ਆ ਰਹੇ ਨੇ ਗੁਰੂ ਨਾਨਕ ਨਾਮ ਜਹਾਜ਼ ਗੁਰੂ ਘਰ ਤੋਂ ਲੈਟਸ ਸ਼ੇਅਰ ਮੀਲ ਆਰਗੇਨਾਈਜੇਸ਼ਨ, ਜੋ ਕਿ ਸਾਲ ਦੇ ਵਿੱਚ ਕਈ ਵਾਰ ਹੋਮਲੈਸ ਸ਼ੈਲਟਰਸ ਦੇ ਵਿੱਚ ਖਾਣਾ ਵੰਡਦੇ ਨੇ ਅਤੇ ਆਪਣੀਆਂ ਸੇਵਾਵਾਂ ਪੂਰੀ ਦੁਨੀਆ ਭਰ ਦੇ ਵਿੱਚ ਨਿਭਾਉਂਦੇ ਆ ਰਹੇ ਨੇ। ਲੈਟਸ ਸ਼ੇਅਰ ਮੀਲ ਦੇ ਬਹੁਤ ਹੀ ਇੰਪੋਰਟੈਂਟ ਸ਼ਖਸ ਨੇ ਸਰਦਾਰ ਓਂਕਾਰ ਸਿੰਘ ਜੀ, ਜੋ ਕਿ ਕਈ ਸਾਲਾਂ ਤੋਂ ਲੈਟਸ ਸ਼ੇਅਰ ਮੀਲ ਨਾਲ ਜੁੜੇ ਹੋਏ ਨੇ ਅਤੇ ਕਈ ਸਾਲ ਤੋਂ ਸਿੱਖੀ ਸਮੇਤ ਜੋ ਵੀ ਆਪਣੀਆਂ ਸੇਵਾਵਾਂ ਨੇ ਉਹ ਚਾਹੇ ਗੁਰੂ ਘਰ ਰਾਹੀਂ ਹੋਵੇ ਚਾਹੇ ਉਹ ਪਰਸਨਲ ਲੈਵਲ 'ਤੇ ਹੋਵੇ ਨਿਭਾਉਂਦੇ ਆ ਰਹੇ ਨੇ। ਅਤੇ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਅੱਜ ਦੀ ਪ੍ਰੋਗਰਾਮ ਦੀ ਸ਼ੁਰੂਆਤ ਅਸੀਂ ਸਰਦਾਰ ਓਂਕਾਰ ਸਿੰਘ ਜੀ ਦੀ ਫਤਿਹ ਨਾਲ ਕਰਨਾ ਚਾਹੁੰਦੇ ਹਾਂ ਅਤੇ ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਵੀ ਤੁਸੀਂ ਸਾਡੀ ਸਾਧ ਸੰਗਤ ਨੂੰ ਕੋਈ ਮੈਸੇਜ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਨਿਊ ਜਰਸੀ, ਨਿਊਯਾਰਕ, ਜਿਸ ਤਰ੍ਹਾਂ ਕਿ ਸਿੱਖ ਅਵੇਅਰਨੈਸ ਆਫ ਦਾ ਮੰਥ ਚੁਣਿਆ ਗਿਆ ਆ ਕਿ ਉਸ ਸਿੱਖ ਅਵੇਅਰਨੈਸ ਮੰਥ ਨੂੰ ਆਪਾਂ ਵਿਸਾਖੀ ਦੇ ਮਹੀਨੇ ਨੂੰ ਮਨਾਉਂਦੇ ਹੋਏ ਕਿ ਲੈਟ ਸ਼ੇਅਰ ਏ ਮੀਲ ਆਪਣੀ ਈਵੈਂਟ ਕਰ ਰਹੀ ਆ ਅਤੇ ਆਪਣਾ ਇਹ ਹੋਮਲੈਸ ਸ਼ੈਲਟਰਾਂ ਤੱਕ ਆਪਣਾ ਖਾਣਾ ਪਹੁੰਚਾਉਣ ਦਾ ਕੰਮ ਕਰ ਰਹੇ ਆ। ਬਹੁਤ ਬਹੁਤ ਸ਼ੁਕਰੀਆ। ਅਤੇ ਤੁਸੀਂ ਮੈਂ ਔਨਲਾਈਨ ਪੜ੍ਹਿਆ ਵੀ ਹੈ ਕਿ ਲੈਟਸ ਸ਼ੇਅਰ ਮੀਲ ਦਰਬਾਰ ਸਾਹਿਬ ਦੇ ਵਿੱਚ ਸੋਲਰ ਪੈਨਲਸ ਦੀ ਸੇਵਾ ਵੀ ਜੋ ਹੈ ਉਹ ਕਰ ਰਹੀ ਆ। ਕੀ ਤੁਸੀਂ ਸਾਡੇ ਦਰਸ਼ਕਾਂ ਨੂੰ ਉਸ ਬਾਰੇ ਵੀ ਥੋੜ੍ਹਾ ਜਿਹਾ ਦੱਸ ਸਕਦੇ ਹੋ? ਬਿਲਕੁਲ ਜੀ, ਬਿਲਕੁਲ ਦੱਸ ਸਕਦੇ ਹਾਂ ਜੀ। ਇਹ ਕਿ ਮਹਾਰਾਜ ਦੀ ਕਿਰਪਾ ਦੇ ਨਾਲ 1.5 ਸਾਲ ਪਹਿਲਾਂ ਆਪਣੇ ਯੂਨਾਈਟਿਡ ਸਿੱਖ ਮਿਸ਼ਨ ਹੁਣ ਭਾਜੀ ਹੁਣਾਂ ਨੇ ਆਪਣਾ ਦੇ ਨਾਲ ਮਿਲ ਕੇ ਅਸੀਂ ਵੀ ਉਹਨਾਂ ਦੇ ਨਾਲ ਰਲ ਕੇ ਤਾਂ ਪਹਿਲਾ ਪ੍ਰੋਜੈਕਟ ਹੋ ਗਿਆ ਆ। ਹੁਣ ਫੇਜ਼ 2 ਸ਼ੁਰੂ ਕਰਨ ਜਾ ਰਹੇ ਹਾਂ, ਜੁਲਾਈ 'ਚ ਸ਼ੁਰੂ ਹੋ ਜਾਏਗਾ। ਤਾਂ ਲੈਟ ਸ਼ੇਅਰ ਏ ਮੀਲ ਭਾਜੀ ਹੁਣਾਂ ਦੀ ਹੈਲਪ ਦੇ ਨਾਲ, ਆਪਣੇ ਯੂਨਾਈਟਿਡ ਸਿੱਖ ਹੁਣ ਦੀ ਮਿਸ਼ਨ ਦੀ ਹੈਲਪ ਦੇ ਨਾਲ, ਰਛਪਾਲ ਭਾਜੀ ਹੁਣਾਂ ਦੇ ਨਾਲ ਆਪਾਂ ਕਰਕੇ ਤਾਂ ਅਸੀਂ ਇਹ ਫੇਜ਼ 2 ਵੀ ਕਰਨਾ ਆ ਔਰ ਫੇਜ਼ 3 ਵੀ ਕਰਨਾ ਆ। ਫੇਜ਼ 2 ਤਾਂ 1 ਮੈਗਾਵਾਟ ਆ, ਤਾਂ ਫੇਜ਼ 3 ਵੀ 1 ਮੈਗਾਵਾਟ ਆ, ਜਿਹੜੀ ਕਿ ਆਪਣੀ ਸਿੱਧੀ ਡਾਇਰੈਕਟ ਯਾਨੀ ਕਿ 90% ਜਿਹੜੀ ਬਿਜਲੀ ਹਰਿਮੰਦਰ ਸਾਹਿਬ ਦੀ ਆ ਤਾਂ ਉਹਦਾ ਪੂਰਾ ਉਤਪਾਦਨ ਇਹ 2 ਮੈਗਾਵਾਟ ਨੇ ਕੰਪਲੀਟ ਕਰ ਦੇਣਾ। ਕਿਉਂਕਿ ਪਹਿਲੀ ਜਿਹੜੀ ਹੋਈ ਆ ਉਹ ਸਾਰੇ ਉੱਥੇ ਲਾਗੇ ਛਾਗੇ ਦੇ ਜਿਹੜੇ ਗੁਰਦੁਆਰੇ ਸੀਗੇ ਉਹਨਾਂ ਦੇ ਵਿੱਚ ਹੋ ਗਈ ਆ, ਉੱਥੇ ਸਾਰੀਆਂ ਜਿੰਨੀਆਂ ਵੀ ਛੱਤਾਂ ਸੀਗੀਆਂ ਕੰਪਲੀਟ ਹੋ ਗਈਆਂ। ਹੁਣ ਦੂਰ ਤੋਂ ਬਾਹਰ ਤੋਂ ਅਸੀਂ ਉਹ ਬਿਜਲੀ ਦਾ ਇੰਤਜ਼ਾਮ ਕਰਕੇ ਸੋਲਰ ਪੈਨਲ ਬਾਹਰ ਲਿਜਾ ਕੇ ਤਾਂ ਅਸੀਂ ਉੱਥੇ ਤੱਕ ਪਹੁੰਚਾਵਾਂਗੇ। ਅਸੀਂ ਦੱਸਾਂਗੇ ਉਦੋਂ ਹੀ ਜਿੱਦਣ ਹੋ ਗਿਆ, ਪਹਿਲਾਂ ਦੱਸਣ ਦਾ ਕੋਈ ਫਾਇਦਾ ਨਹੀਂਗਾ। ਪਹਿਲਾਂ ਵੀ ਅਸੀਂ ਪਿਛਲੇ ਸਾਲ ਵੀ ਕਿਸੇ ਨੂੰ ਕੁਝ ਦੱਸਿਆ ਨਹੀਂ ਸੀਗਾ ਜਦ ਤੱਕ ਹੋ ਨਹੀਂਗਾ। ਪਹਿਲਾਂ ਕੰਪਲੀਟ ਹੋ ਗਿਆ, ਹੁਣ ਦੂਸਰਾ ਸ਼ੁਰੂ ਹੋ ਜਾਣਾ, ਗੁਰੂ ਨੇ ਕਰ ਦੇਣਾ।
ਬਹੁਤ ਸ਼ੁਕਰੀਆ। ਸਾਡੇ ਪਿੱਛੇ ਤੁਸੀਂ ਦੇਖ ਰਹੇ ਹੋ ਅਸੀਂ ਪਹੁੰਚੇ ਹੋਏ ਹਾਂ ਜਰਸੀ ਸਿਟੀ ਗੁਰੂ ਨਾਨਕ ਨਾਮ ਜਹਾਜ਼ ਗੁਰੂ ਘਰ ਵਿਖੇ ਤੇ ਪਿੱਛੇ ਸੰਗਤ ਬਹੁਤ ਹੀ ਉਤਸ਼ਾਹ ਦੇ ਨਾਲ ਤਕਰੀਬਨ ਅੱਜ 5000 ਮੀਲ ਜੋ ਹੈ ਉਹ ਹੋਮਲੈਸ ਸ਼ੈਲਟਰਸ ਲਈ ਪ੍ਰਪੇਅਰ ਕਰ ਰਹੀ ਹੈ। ਆਓ ਤੁਹਾਨੂੰ ਦਿਖਾਉਣੇ ਆ ਸੰਗਤ ਦਾ ਉਤਸ਼ਾਹ ਤੇ ਇੱਥੇ ਜੋ ਸੇਵਾ ਨਿਭਾ ਰਹੇ ਨੇ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। Alright, so are you guys enjoying your bagel and donut right now? Yes, So how long have you guys been coming to Let's Share a Meal Seva for? 5 years. Yeah, like 3 or 4 years. 4 years. And what makes you come here every year? What's your motivation behind coming here and doing seva? I like coming here because like I know we give food to like people who really need it, and like overall I just like helping out people who need food. And what about you? I come to Let's Share a Meal because it's fun giving food to homeless people. That's nice. And can you guys give me a loud fateh? Okay. Fateh. Yeah, Vaheguru Ji Ka Khalsa, Vaheguru Ji Ki Fateh. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Awesome. Thank you guys. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਪ੍ਰੈਲ ਫੂਡ ਡਰਾਈਵ ਦੇ ਵਿੱਚ ਅੱਜ ਸਾਡੀ ਲੋਡਿੰਗ ਟੀਮ ਦੀ ਡਿਊਟੀ ਲੱਗੀ ਆ। ਅਸੀਂ ਅੱਜ ਆਲਮੋਸਟ 50 ਸ਼ੈਲਟਰ ਕਵਰ ਕਰਨੇ ਆ, ਜਿਹਦੇ ਵਿੱਚ ਆਲਮੋਸਟ 6 ਤੋਂ 7000 ਜਿਹੜਾ ਮੀਲ ਆ ਉਹ ਰੈਡੀ ਹੋ ਚੁੱਕਾ। ਅਸੀਂ ਆਲਮੋਸਟ 25 ਤੋਂ 30 ਸ਼ੈਲਟਰ ਜਿਹੜੇ ਆ ਹੁਣ ਤੱਕ ਕਵਰ ਕਰ ਚੁੱਕੇ ਆ ਤੇ ਅਸੀਂ 4 ਵਜੇ ਤੱਕ ਆਲਮੋਸਟ 20 ਸ਼ੈਲਟਰ ਜਿਹੜੇ ਹੋਰ ਕੰਮ ਕਰਨੇ ਆ। ਤੁਸੀਂ ਦੇਖੋ ਸਾਰੇ ਬੱਚਿਆਂ ਦੇ ਵਿੱਚ ਉਤਸ਼ਾਹ ਵਾ ਤੇ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਫਿਊਚਰ ਦੇ ਵਿੱਚ ਸਾਡੀਆਂ ਐਨੂਅਲ ਫੂਡ ਡਰਾਈਵਸ ਵੀ ਹੁੰਦੀਆਂ ਰਹਿੰਦੀਆਂ ਨੇ ਤੇ ਤੁਸੀਂ ਲੈਟਸ ਸ਼ੇਅਰ ਮੀਲ ਦਾ ਹਿੱਸਾ ਬਣੋ ਤੇ ਸਾਡੇ ਨਾਲ ਜੁਆਇਨ ਕਰੋ। ਸਾਨੂੰ ਵਲੰਟੀਅਰਸ ਦੀ ਫਿਊਚਰ ਦੇ ਵਿੱਚ ਵੀ ਲੋੜ ਆ ਤੇ ਹੁਣ ਵੀ ਲੋੜ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਅੱਜ ਤੁਸੀਂ ਕੀ ਸੇਵਾ ਨਿਭਾ ਰਹੇ ਹੋ। ਆਈ ਨੋ ਤੁਸੀਂ ਹਰ ਸਾਲ ਆਉਂਦੇ ਹੋ, ਹਰ ਸਾਲ ਅਲੱਗ-ਅਲੱਗ ਸੇਵਾ ਕਰਦੇ ਆ। ਅੱਜ ਤੁਹਾਡਾ ਕੀ ਰੋਲ? ਮੈਂ ਸਾਰੇ ਦੇਖ ਰਹੀ ਹਾਂ, ਡਿਸਪੈਚ ਟੀਮ ਨੂੰ ਹੈਲਪ ਕਰ ਰਹੀ ਹਾਂ, ਵੋਲੰਟੀਅਰਸ ਆ ਰਹੇ ਆ, ਉਹਨਾਂ ਨੂੰ ਅੰਦਰ ਲੈ ਕੇ ਜਾ ਰਹੀ ਹਾਂ। ਜਿੱਥੇ ਵੀ ਸੇਵਾ ਦੀ ਲੋੜ ਹੁੰਦੀ ਹੈ, ਸਟੱਪਨੀਆਂ ਜਿੱਥੇ ਲੋੜ ਹੁੰਦੀ ਹੈ ਉੱਥੇ ਅਸੀਂ ਵੜ ਜੀਦਾ। ਇੱਥੇ ਸੇਵਾ ਕਰ ਲਓ, ਸਫਾਈ ਦੀ ਹੋਏ ਉਹ ਕਰ ਲਓ, ਲੋਕੀ ਲੱਭ ਕੇ ਲਿਆਉਣੇ ਹੋਏ, ਲੋਡਿੰਗ ਕਰਨੀ ਹੋਏ, ਜਿੱਥੇ ਵੀ ਲੋੜ ਹੁੰਦੀ ਹੈ ਉੱਥੇ ਅਸੀਂ ਸੇਵਾ ਲਈ ਤਿਆਰ ਹਾਂ ਹਮੇਸ਼ਾ। ਵੈਰੀ ਨਾਈਸ। ਐਂਡ ਜਸਟ ਟੂ ਟੈਲ ਦ ਸਾਧ ਸੰਗਤ, ਤੁਸੀਂ ਕਿੰਨੇ ਸਾਲਾਂ ਤੋਂ ਤੁਸੀਂ ਲੈਟਸ ਸ਼ੇਅਰ ਅ ਮੀਲ ਦੇ ਹਿੱਸਾ? ਮੈਨੂੰ 4 ਸਾਲ ਹੋ ਗਏ ਲੈਟਸ ਸ਼ੇਅਰ ਅ ਮੀਲ ਦੇ ਨਾਲ ਜੁੜੇ ਹੋਏ। ਪਹਿਲੇ ਮੈਂ ਵੀ ਐਜ਼ ਅ ਵੋਲੰਟੀਅਰ ਆਈ ਸੀ। ਫਸਟ ਟਾਈਮ ਮੈਂ ਆ ਕੇ ਦੇਖਿਆ ਕਿ ਕਿੱਦਾਂ ਹੋ ਰਹੀ ਹੈ, ਥੋੜੀ ਹੈਲਪ ਕੀਤੀ, ਪਰ ਉਸ ਤੋਂ ਬਾਅਦ ਰਿਅਲਾਈਜ਼ ਕੀਤਾ ਕਿ ਆਰਗੇਨਾਈਜੇਸ਼ਨ ਨੂੰ ਰੈਗੂਲਰ ਵੋਲੰਟੀਅਰਸ ਦੀ ਲੋੜ ਹੈ। ਇੱਕ ਦਿਨ ਤਾਂ ਸਾਰੇ ਕੱਢ ਲੈਂਦੇ ਆ, ਬਹੁਤ ਵਧੀਆ ਗੱਲ ਹੈ, ਪਰ ਹੋਰ ਵੀ ਸਾਡੇ ਇੰਨੇ ਇਨੀਸ਼ੀਏਟਿਵਸ ਹੈ ਔਰ ਇਹਨੂੰ ਅੱਗੇ ਅਸੀਂ ਇੰਨਾ ਵਧੀਆ ਕੰਮ ਕਰ ਰਹੇ ਹਾਂ ਤਾਂ ਇਹਨੂੰ ਗਲੋਬਲ ਪ੍ਰੈਜ਼ੈਂਸ ਦੀ ਬਹੁਤ ਲੋੜ ਹੈ। ਤਾਂ ਉਹ ਵਧਾਉਣ ਲਈ ਪਰ ਰੈਗੂਲਰ ਇਹੋ ਜਿਹੇ ਵੋਲੰਟੀਅਰਸ ਚਾਹੀਏ ਜੋ ਕਿ ਰੋਜ਼ ਕੰਮ ਕਰਦੇ ਰਹਿਣ, ਚਾਹੇ ਉਹ ਸੋਸ਼ਲ ਮੀਡੀਆ ਤੇ ਹੋਏ, ਚਾਹੇ ਉਹ ਪਿੱਛੇ ਬੈਕ ਐਂਡ ਹੋਏ। ਤਾਂ ਉਹ ਸੇਵਾ ਕਰਨ ਲਈ ਫਿਰ ਮੈਂ ਨਾਲ ਜੁੜ ਗਈ ਤੇ ਅੱਜ ਦੇਖ ਲਓ ਇੰਨਾ ਟਾਈਮ No, it's very nice to see you every year. Thank you so much. ਹੁਣ ਅਸੀਂ ਜੁੜੇ ਆ ਇੱਥੇ ਦੀ ਡਿਸਪੈਚ ਟੀਮ ਦੇ ਨਾਲ ਜੋ ਕਿ ਸਾਰੀ ਆਰਗੇਨਾਈਜੇਸ਼ਨ ਨੂੰ ਦੇਖਦੇ ਨੇ। ਸਾਡੇ ਨਾਲ ਨੇ ਦਰਸ਼ਨੀ ਜੀ ਤੇ ਕਈ ਸਾਲਾਂ ਤੋਂ ਤੁਸੀਂ ਹਰਲੀਨ ਨੂੰ ਵੀ ਦੇਖਦੇ ਆ ਰਹੇ ਆ। ਇਹ ਦੋਵੇਂ ਜੋ ਨੇ ਮੇਨ ਡਿਸਪੈਚਿੰਗ ਟੀਮ ਦਾ ਜੋ ਕੰਮ ਨੇ ਉਹ ਹੈਂਡਲ ਕਰਦੇ ਨੇ। First of all, Harleen, I want to ask you about the whole process from, starting from the kitchen to the cars to the shelters. What's the entire processing and how do you guys handle it? Sure. ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। If you want to talk about our process, we start months in advance because we have to book the homeless shelters, especially with all of the strict guidelines that they do follow, especially following COVID. So because of the strictness that has increased, we have to go well in advance to book these homeless shelters that we can go to. Today we are actually going to 50 shelters. And in and around New Jersey. So we started months ago, and then even a couple of days ago we started our grocery process, gathering all of the soda to juice, bananas, everything that's perishable, as well as the raw ingredients. And yesterday we started our cutting and chopping because obviously we need as much help as we can get on the day of. We have a lot of shelters
right from early morning. Before 11 o'clock, 11 a.m. today, we had to dispatch 2,000 meals. And that cannot happen without volunteers, without the Sangat. So we had volunteers come in yesterday for cutting and chopping, which helped a lot for breakfast. And then volunteers that do come, they first come outside, check in if they wanted to just do save up, but they can also just bring in their cars, which where we come in, we start the loading process, what car, how many people, where it's going. That's our process. Okay. And if you could tell us more about dispatching. As a dispatcher, what do you do? Okay, so as dispatch, right, because there's a lot of things, like the logistics of it basically. So what shelter needs what time they need the food served. So we got to figure out how people food for how many people is supposed to go there. What kind of car do we need? Because you understand this is all volunteers, you know. So we have to figure out what car can fit how much, if the shelter needs how many volunteers. So we got to figure out who needs to go, what kind of shelter. We would love to send kids and the young generation out there to expose them to this. So depending on what kind of place it is, if it's safe for the kids to go, we send them there. And then yeah, it's just basically because we have like 10 dispatches at 10. We have like 15 dispatches at at 11. So there's a lot of movement going on at the same time. Like there's multiple cars to be loaded, so we could figure out with the loading team about how much food needs to be loaded and back and forth. And then sometimes the driver backs out. You got to find somebody else. There's a lot of chaos that goes on. But so far so good. We had a very busy morning, and right now there's a little bit of a lull. So that's why we're kind of finally taking a breather. That's nice. Herline, I know you mentioned that, due to COVID, the guidelines are pretty strict. So I just want to know if you could tell us whether you guys are just delivering food or are you guys doing in-person seva where, volunteers are actually serving the meals? So our priority is always where we can go and where we can serve the food so that we can, put our name out there, put our yellow jersey, let's share a meal out there, and unno pata lage ke these sardars, these Sikhs are people who are give langar and know our concept, right? But with COVID, we do have a lot more drops than when we did start off, starting 10 years ago. But even now, 2 years after COVID, we have, I think 50% of our shelters that we're going to is in-person serving. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰੀ ਸਾਧ ਸੰਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਤੇ ਇਸੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਲੈਸ ਸ਼ੇਅਰ ਮੀਲ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹਰ ਵਾਰ ਦੀ ਤਰ੍ਹਾਂ ਜਿੱਦਾਂ ਅਸੀਂ ਸਾਲ 'ਚ 2 ਵਾਰੀ ਵੱਡਾ ਲੈਸ ਸ਼ੇਅਰ ਮੀਲ ਕਰਦੇ ਹਾਂ ਤੇ ਇਸ ਵਾਰੀ ਵੀ ਬਹੁਤ ਉਤਸ਼ਾਹ ਨਾਲ ਕੀਤਾ ਜਾ ਰਿਹਾ ਤੇ ਮੈਂ ਤਾਂ ਇਹ ਦੇਖ ਰਿਹਾ ਕਿ ਸੰਗਤਾਂ 'ਚ ਇੰਨਾ ਉਤਸ਼ਾਹ ਆ ਕਿ ਹੁਣ ਤਾਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਤੁਸੀਂ ਕੀ ਕਰਨਾ ਸਾਰੇ ਆਪੋ ਆਪਣੀ ਸੇਵਾ ਆਪੇ ਨਿਭਾਈ ਜਾਂਦੇ ਆ ਅਸੀਂ ਤਾਂ ਵਿਹਲੇ ਖੜੇ ਅਸੀਂ ਇੰਜੋਏ ਕਰ ਰਹੇ ਹਾਂ ਦੇਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। All right, so you did mention that you've been here since 7. So tell us what you've been doing since 7. I have been inside. I've been making burritos and wrapping and stuff. It's been a lot. So what are they cooking inside? What are the meals that you guys have prepared today? We have had burritos, we have subs, and we have packages of pasta and other stuff that I've been doing. So. Oh, well, that's nice. And we know that you guys are serving about 50 shelters, and I can imagine how hectic that was. Mm-hmm. And you still decide to come here year after year. So what's your motivation behind coming here, doing seva early in the morning and staying here the entire day? It's more just of I know that I'm helping a lot of people, and the idea of that I'm helping in a small way, but in feeding so many people, it's just great motivation to come back every year. Well, we appreciate your help. Thank you so much. So ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਅੱਜ ਤੁਸੀਂ ਇੱਥੇ ਲੈਕਚਰ ਮੀਲ ਤੇ ਕਿਹੜੀ ਸੇਵਾ ਨਿਭਾਈ? ਅਸੀਂ ਸਵੇਰ ਤੋਂ ਲੱਗੇ ਹੋਏ ਹਾਂ ਜੀ ਅੰਦਰ ਸਾਡੀ ਕਿਚਨ ਦੇ ਵਿੱਚ ਬਣ ਰਿਹਾ ਫਰਾਈਡ ਰਾਈਸ ਐਂਡ ਪਾਸਤਾ ਅਸੀਂ ਸਵੇਰ ਤੋਂ ਬਣਾ ਰਹੇ ਹਾਂ ਕਾਫੀ ਵਧੀਆ ਲੱਗ ਰਿਹਾ ਹੈ ਸਾਨੂੰ ਜੀ ਤੇ ਤੁਸੀਂ ਕਿੰਨੇ ਸਾਲਾਂ ਤੋਂ ਇੱਥੇ ਸੇਵਾ ਕਰ ਰਹੇ ਹੋ? I think it's more than 10 years now. That's nice. ਤੇ ਜੇ ਤੁਸੀਂ ਨਿਊ ਜਰਸੀ ਜਾਂ ਫਿਰ ਨਿਊਯਾਰਕ ਇੱਥੇ ਆਪਣੇ ਟ੍ਰਾਈ ਸਟੇਟ ਏਰੀਆ ਦੀ ਸੰਗਤ ਨੂੰ ਕੋਈ ਮੈਸੇਜ ਦੇਣਾ ਹੋਵੇ ਤੇ ਕੀ ਮੈਸੇਜ ਦਵੋਗੇ? ਮੈਸੇਜ ਤਾਂ ਜੀ ਇਹੀ ਕਹਿ ਸਕਦਾ ਕਿ ਜਿੰਨੀ ਵੀ ਸੇਵਾ ਅਸੀਂ ਕਰ ਸਕਦੇ ਹਾਂ ਜਿੰਨੀ ਵੀ ਮਹਾਰਾਜ ਸਾਡੇ ਤੋਂ ਸੇਵਾ ਲੈ ਲਵੇ ਉਨੀ ਥੋੜੀ ਹੈ ਤੇ ਜੇ ਜਿੰਨਾ ਵੀ ਕਿਸੇ ਕੋ ਵੀ ਟਾਈਮ ਹੋਵੇ ਥੋੜਾ ਬਹੁਤਾ ਵੀ ਟਾਈਮ ਹੋਵੇ ਉਨੀ ਸੇਵਾ ਕਰ ਸਕਦਾ ਪਲੀਜ਼ ਕਰੋ।
ਅਮਰੀਕਾ ਤੋਂ ਬਾਜ਼ ਟੀਵੀ ਦੀ ਵਿਸ਼ੇਸ਼ ਰਿਪੋਰਟ। ਸ਼ੇਰੇ ਮੀਰ ਵਾਹਿਗੁਰੂ ਜੀ ਕਾ ਖਾਲਸਾ